इंडिया, आप अपनी स्क्रीन पर जो वीडियो देख रहे हैं यह प्रितपाल सिंह पुत्र हरचरण सिंह वासी गांव बिलासपुर तहसील निहाल सिंह वाला जिला मोगा से प्राप्त हुई है। प्रितपाल सिंह और उनकी पत्नी जिनका लड़का सतिंदर पाल सिंह वर्तमान में बगपुराना में बतौर हेड कांस्टेबल पुलिस की नौकरी करता है। जानकारी के मुताबिक प्रितपाल सिंह अपने लड़के सतिंदर पाल सिंह को अपनी चल अचल संपत्ति से बेदखल किया हुआ है, लेकिन बजाय इसके कि बीमार प्रितपाल सिंह अपनी पत्नी के साथ अपने घर पर रहता, वह पिछले 2 साल से बेटे के जुल्म के कारण किराए पर रहने के लिए मजबूर है। प्रितपाल की पत्नी हरदीप कौर ने हमारे साथ संपर्क किया और अमृतसर बुलाकर अपनी आप बीती सुनाई और न्याय की गुहार लगाई। ब्यूरो रिपोर्ट, फास्ट न्यूज इंडिया। तुरिया फिर सू 2 साल हो गए जिस पुत की खातर अभी भुखे त्याए रह रहे कि आपकी बर्की खो के वो मूँह पाते उस पुत ने सू अज मरन मजबूर किया हो। वार बार कहें कि असं थोन मरन मजबूर कर देंगे, थोनू घरों बहर निकल जोगे नहीं छड़न। सानू किसी तो किराए के मकान वालों भी भानी मार दे भी तुम इन मकान किराए पर भी ना देव। कपड़े स्यों स्यों के निगाह भी घटा ली इस पुत नू पालण की खातर। इस पुत नू जवानी आई ऐसी तो सानू दोनों जिया धक्के खाने मजबूर करता। हुण कोई ना SSP ना DSP ना DIG कोई साड़ी सुनवाई नहीं हुंदा। मनीषा गुलाटी तक भी पहुँच कर रहे हैं साडा कोई जाना वा। जे सानू कितें इंसाफ ना मिले तो असीं आ यह जे पुत दे ते सरकार दे सिर चढ़ के मरन लई मजबूर होए पए आ। हुण सानू यही कदम चक्कना पैणा, हुण साडा आखरी पा रह गया बस। तुरिया फिरदिया नू सानू 2 साल हो गए जिस पुत की खातर असीं भुखे त्याए रह रहे कि आपकी बर्की खो के वो मूँह पाते उस पुत ने सू अज मरन मजबूर किया हो। वार बार कहें कि असं थोनू मरन मजबूर कर देंगे, थोनू घरों बहर निकल जोगे नहीं छड़न। सानू किसी तो किराए के मकान वालों भी भानी मार दे भी तुम इन मकान किराए पर भी ना देव। कपड़े स्यों स्यों के निगाह भी घटा ली इस पुत नू पालण की खातर। इस पुत नू जवानी आई ऐसी तो सानू दोनों जिया धक्के खाने मजबूर करता। हुण कोई ना SSP ना DSP ना DIG कोई साड़ी सुनवाई नहीं हुंदा। मनीषा गुलाटी तक भी पहुँच कर रहे हैं साडा कोई जाना वा। जे सानू कितें इंसाफ ना मिले तो असीं आ यह जे पुत दे ते सरकार दे सिर चढ़ के मरन लई मजबूर होए पए आ। हुण सानू यही कदम चक्कना पैणा, हुण साडा आखरी पा रह गया बस। आ वेखो आ हालत साढ़े घर की है, ये बीमार पिया वा। जे मैं कितने जानी हाँ इनू छड के तो मैं घर भाई ना मैं इनू घर सामभ सकती हूँ ना मैं इनू कितने लिजा सकती हाँ तो ना सानू मुंडा घर वड़न दिता। जे इनू कुछ हो जाता तो मैं कितने इनू लैके जावा। उठो थोन पानी तो नहीं पियावा, उठो बैठो चल बोलो। मेरी हालत दूजा खराब, मैं लगता शरीर अठ दस दिन ना पसो जी मैं जिड़ा कुछ तू लिखा मेरे को लिखा ला। मुंडा तंग करता कुटदा मारता। श्री अकाल जी, तुसीं देख रहे हो फास्ट न्यूज इंडिया, मैं हाँ डॉक्टर KS पट्टी। अज असीं आए हुए हाँ अमृतसर, जिस सिलसिले से असीं अमृतसर आए हाँ। सानू एक बीबी ने मोगे तो रबता किया, लगातार साढ़े सहयोगी चैनल के नाल भी रबता किया, तो उन्होंने कुछ शिकायत लैके साढ़े को आए हैं तो असी स्पैशली उन्होंने मिलने वास्ते इतने अमृतसर आए हैं। आओ आप गलबात कर रहे हैं बीबी हरदीप कौर जिन्होंने की तकलीफ आप सुनते हैं, तो आओ आप गल करते हैं बीबी हरदीप कौर के नाल जो कि मोगे तो आए हुए हैं इतने। तो साढ़े नाल पत्रकार बीबी दर्शन कौर बिदातपुर ते जो कि BPG न्यूज़ चैनल तो आए हुए ने बाबा बकाला साहब के कोलों, ते आपां बीबी जी ने गलबात करते हैं। सत श्री अकाल बीबी जी। सत श्री अकाल जी। तुसीं अपना अपना नाम दसो जी। मेरा नाम हरदीप कौर जी। थोड़ी उच्ची आवाज बोल रहा हूं जी। हरदीप कौर, पिंड बिलासपुर तहसील निहाल सिंह वाला जिला मोगा के रहने वाले हाँ। हाँ जी। ते तुसीं कोई सवाल पाए सानू दस रहे जी, फोन ते दसो हुण की तकलीफ। सवाल वीर जी, पहला तो मैं सारी दुनिया नू सरकारां कहनी आ कि कुख विच धीआं नू ना मारो। मैं कहनी वह लोग महान आ जिहड़े कुख विच ही धीआं नू मार दिंदे आ। मेरे माँ बाप ने मैनू बहुत सुखणा सुख सुख के लिया सी ते बहुत चावां लाडां नाल पालिया सी। जदों मैं सहुरे घर गई तो मेरी सस ने मैनू जांदियां सार बहुत तंग परेशान करना शुरू कर दिता। मैं प्रैगनेंट हुई तो मैनू जोर जबरदस्ती यह भी कहती सी कि मेरी धी विआउण वाली आ,
ਉਹਦਾ ਦਾਜ ਬਣਾਉਣਾ ਵਾ ਤੇ ਤੁਸੀਂ ਇਸ ਬੱਚੇ ਨੂੰ ਅਬੋਰਸ਼ਨ ਕਰਵਾ ਦਿਓ। ਮੈਂ ਨਹੀਂ ਮੰਨੀ, ਮੈਂ ਆਪਣੇ ਮਾਂ ਬਾਪ ਦੀ ਇੱਜ਼ਤ ਲਈ ਮੈਂ ਆਪਣੇ ਮਾਂ ਬਾਪ ਨੂੰ ਵੀ ਕੁਛ ਨਹੀਂ ਸਾਰੀ ਉਮਰ ਦੱਸ ਸਕੀ। ਆਪਣਾ ਬੇਟਾ ਮੈਂ ਜਨਮ ਦੇਣ ਦੀ ਖਾਤਰ ਪੇਕਿਆਂ ਤੋਂ ਦਵਾਈਆਂ ਲਿਜਾਂਦੀ ਰਹੀ, ਪੇਕਿਆਂ ਤੋਂ ਸਾਰਾ ਕੁਛ ਲਿਜਾ ਲਿਜਾ ਕੇ ਜਦੋਂ ਕੋਈ ਮੈਨੂੰ ਚੀਜ਼ ਲਈ ਤੰਗ ਕਰਦੇ ਸੀ ਤਾਂ ਮੇਰੇ ਬਾਪ ਨੇ ਕਹਿਣਾ ਤੇਰੇ ਬੱਚੇ ਆ ਤੇਰੀਆਂ ਲੋੜਾਂ ਵਾ। ਸੱਸ ਤਾਨੇ ਮਿਹਣੇ ਮਾਰਦੀ ਸੀ ਕਿ ਕੁੜੀ ਹੋ ਜੂਗੀ 9 ਮਹੀਨੇ ਆਏ ਲੈ, ਇਹ ਕੁੜਾ ਜੰਮ ਧਰੂਗੀ 9 ਮਹੀਨੇ ਆਏ ਲੈ। ਇੱਕ ਸਾਡੀ ਮਾਸੀ ਵੀ ਮੈਨੂੰ ਬਹੁਤ ਤਾਨੇ ਮਿਹਣੇ ਮਾਰਦੀ ਸੀ। ਮੈਂ ਆਪਣੇ ਬੱਚੇ ਨੂੰ ਜੰਮ ਕੇ ਤੇ ਮੈਂ ਮਹਾਨ ਹੋ ਗਈ ਕਿ ਮਹਾਰਾਜ ਨੇ ਮੇਰਾ ਬਹੁਤ ਸਾਥ ਦਿੱਤਾ, ਮੈਨੂੰ ਮਹਾਰਾਜ ਨੇ ਪੁੱਤ ਦਿੱਤਾ। ਜੇ ਮੈਨੂੰ ਧੀ ਦਿੰਦੇ ਸਤਿਗੁਰ ਖਨੀ ਮੈਨੂੰ ਉਸ ਘਰ 'ਚੋਂ ਵੀ ਨਿਕਾਲਾ ਮਿਲ ਜਾਂਦਾ। ਜਦੋਂ ਮੈਂ ਕੋਈ ਵੀ ਚੀਜ਼ ਲਈ ਤੰਗ ਪਰੇਸ਼ਾਨ ਹੁੰਦੀ ਤੇ ਬਾਪ ਮੈਨੂੰ ਹੀ ਕਸੂਰਵਾਰ ਮੰਨਦਾ, ਕਹਿੰਦਾ ਪੁੱਤ ਕੋਈ ਨਹੀਂ ਤੇਰੇ ਬੱਚੇ ਆ ਇਹ ਤੇਰੀਆਂ ਲੋੜਾਂ ਵਾ। ਮੇਰੀ ਸੱਸ ਨੇ, ਮਾਸੀ ਨੇ, ਇੱਕ ਮਾਸੜ ਨੇ, ਨਣਦ ਨੇ, ਮੈਨੂੰ ਉਹਨਾਂ ਨੇ ਸਾਰਿਆਂ ਨੇ ਆਮਦਨ ਦਾ ਸਾਧਨ ਹੀ ਬਣਾਇਆ ਹੋਇਆ ਸੀ। ਮੈਂ ਫਰੀ ਦੀ ਉਹਨਾਂ ਨੂੰ ਨੌਕਰਾਣੀ ਮਿਲ ਗਈ ਤਾਂ ਆਮਦਨ ਦਾ ਮੈਂ ਸਾਧਨ ਬਣ ਗਈ। ਮੈਂ ਆਪਣੇ ਬੱਚੇ ਦੀ ਖਾਤਰ ਬਹੁਤ ਮਜਬੂਰੀਆਂ ਝੱਲੀਆਂ, ਬਹੁਤ ਮੈਂ ਦੁੱਖ ਸੁੱਖ ਵੇਖੇ ਜੋ ਕਿ ਮੈਂ ਕੈਮਰੇ ਦੇ ਸਾਹਮਣੇ ਨਹੀਂ ਦੱਸ ਸਕਦੀ। ਤੁਹਾਡੇ ਬੱਚੇ ਦਾ ਬੇਟਾ ਮੇਰਾ ਸਤਿੰਦਰਪਾਲ ਸਿੰਘ, ਮੈਨੂੰ ਉਸ ਘਰ ਦੇ ਵਿੱਚ ਮਜਬੂਰ ਹੋ ਕੇ ਰਹਿਣਾ ਪਿਆ ਕਿ ਹੁਣ ਮੈਂ ਆਪਣੇ ਬੱਚਿਆਂ ਲਈ ਜ਼ਿੰਦਗੀ ਜਿਉਣੀ ਆ, ਮੈਂ ਇੱਥੇ ਹੀ ਰਹਿਣਾ। ਜਦਕਿ 2 ਸਾਲ ਦਾ ਬੇਟਾ ਮੇਰਾ ਖੇਡਦਾ ਫਿਰਦਾ, ਜਦੋਂ ਸੱਸ ਕਹਿੰਦੀ ਕਿ ਇਹਦਾ ਟੱਬਰ ਪਲਦਾ ਇਹਦਾ ਧੰਦਾ, ਸਾਡੀਆਂ ਤਾਂ 2 ਰੋਟੀਆਂ ਹੈ, ਖੇਡਦਾ ਫਿਰਦਾ ਗਵਾਂਢੀਆਂ ਦੇ ਟਰੈਕਟਰ ਹੇਠ ਆ ਗਿਆ, ਉਹਦੀ ਡੈਥ ਹੋ ਗਈ। ਫਿਰ ਸੱਸ, ਹਾਂਜੀ ਲਵਪ੍ਰੀਤ ਸੀ ਨਾ ਉਹਦਾ, ਤੇ ਸੱਸ ਮਾਸੀ ਮਾਸੜ ਸਾਰੇ ਮੇਰੇ ਤੇ ਦਬਾਅ ਪਾਉਣ, ਇਹ ਆਖੇ ਮੇਰਾ ਬੇਟਾ ਇਹਨਾਂ ਨੇ ਜਾਣ ਕੇ ਮਾਰਤਾ ਤੇ ਅਸੀਂ ਉਹਨਾਂ ਦੀਆਂ ਜੁੱਲੀਆਂ ਵਕਾ ਦਈਏ, ਅਸੀਂ ਉਹਨਾਂ ਤੋਂ ਪੈਸਾ ਲਈਏ। ਮੈਨੂੰ ਸਿਰਫ ਤੇ ਸਿਰਫ ਆਮਦਨੀ ਦਾ ਸਾਧਨ ਹੀ ਬਣਾਇਆ। ਸੱਸ ਵੱਲੋਂ ਕਿਹਾ ਜਾਂਦਾ ਸੀ? ਹਾਂਜੀ। ਤੇ ਉਹ ਤੁਹਾਡਾ ਬੇਟਾ ਸੀ ਕਿ ਜਾਂ ਸੱਸ ਦਾ ਬੇਟਾ ਸੀ? ਮੇਰਾ ਬੇਟਾ ਸੀ ਛੋਟਾ। ਹਾਂਜੀ, ਮੈਂ ਉਹ ਨਹੀਂ ਮੰਨੀ ਆ ਤੇ ਫਿਰ ਉਹ ਸਰਸੇ ਵਾਲੇ ਦੇ ਪ੍ਰੇਮੀ ਸੀ, ਅਸੀਂ ਗੁਰੂ ਮਹਾਰਾਜ 10ਵੇਂ ਪਾਤਸ਼ਾਹ ਦੇ ਸਿੱਖ ਸੀ। ਉਹ ਇਹ ਵੀ ਮੇਰੇ ਤੇ ਦਬਾਅ ਪਾਉਂਦੇ ਰਹੇ ਕਿ ਤੂੰ ਸਰਸੇ ਵਾਲੇ ਦਾ ਨਾਮ ਲੈ, ਤੂੰ ਆਹ ਕਰ, ਤੂੰ ਆਹ ਕਰ। ਮੈਂ ਕਿਹਾ ਵੀ ਅਸੀਂ ਜੇ ਛਕਾਂਗੇ ਅਸੀਂ ਅੰਮ੍ਰਿਤ ਛਕਾਂਗੇ, ਅਸੀਂ ਬਾਜਾਂ ਵਾਲੇ ਦੇ ਸਿੰਘ ਵਾਂ, ਅਸੀਂ ਇਹਨਾਂ ਪਖੰਡੀ ਸਾਧਾਂ ਦੇ ਪਿੱਛੇ ਨਹੀਂ ਲੱਗਣਾ। ਜ਼ੋਰ ਜ਼ਬਰਦਸਤੀਆਂ ਮੇਰੇ ਨਾਲ ਚੱਲਦੀਆਂ ਰਹੀਆਂ, ਇਹ ਫਰਿੱਜ ਨਹੀਂ ਲਿਆਈ, ਇਹ ਟੀ ਵੀ ਨਹੀਂ ਲਿਆਈ, ਇਹ ਆਹ ਨਹੀਂ ਲਿਆਈ, ਸਾਨੂੰ ਆਹ ਸੋਨਾ ਨਹੀਂ ਪਾਇਆ। ਮੇਰੇ ਬਾਪ ਨੇ ਮੇਰੀਆਂ ਖੁਸ਼ੀਆਂ ਦੀ ਖਾਤਰ ਮੈਨੂੰ ਸਭ ਕੁਛ ਦਿੰਦੇ ਰਹੇ, ਸਗੋਂ ਹਮੇਸ਼ਾ ਇਹੀ ਕਹਿਣਾ ਪੁੱਤ ਲੋਕ ਕਹਿਣਗੇ ਕਿ ਉਹ ਧੀ ਲਾਡਲੀ ਰੱਖੀ ਸੀ ਤੇ ਸਹੁਰੇ ਘਰ ਕੱਟਤ ਨਹੀਂ ਹੋਈ। ਮੇਰੀ ਇੱਜ਼ਤ ਦਾ ਸਵਾਲ ਆ ਰਹੇ ਇੱਥੇ, ਨਾ ਇਹਨਾਂ ਤੋਂ ਪੈਸਾ ਮੰਗ, ਨਾ ਇਹਨਾਂ ਨੂੰ ਚੰਗੀ ਮਾੜੀ ਕਹਿ। ਮੈਂ ਆਪਣਾ ਬੇਟਾ ਪੜ੍ਹਾਇਆ ਲਿਖਾਇਆ, ਸਿਲਾਈ ਕਰ ਕਰਕੇ ਇੱਕ ਤੋਂ ਇੱਕ ਆਪਦੇ ਘਰ ਦੀ ਚੀਜ਼ ਬਣਾਈ ਆਪਦੇ ਬੇਟੇ ਦੀਆਂ ਸੁੱਖ ਸਹੂਲਤਾਂ ਲਈ। ਉਹਨੂੰ ਪੰਜਾਬ ਪੁਲਿਸ ਦੇ ਵਿੱਚ ਨੌਕਰੀ 'ਤੇ ਲਵਾਇਆ, ਨੌਕਰੀ 'ਤੇ ਲੱਗਣ ਸਾਰ ਉਹਦੇ ਐਡੇ ਕੁ ਚਾਲੇ ਮਾੜੇ ਹੋ ਗਏ, ਉਹ ਵਰਦੀ ਦੀ ਧੌਂਸ ਦੇ ਵਿੱਚ ਅਤੇ ਉਹ ਘਰ ਕੁੜੀਆਂ ਲਿਆਉਣ ਲੱਗ ਪਿਆ। ਪਹਿਲਾਂ ਬੱਧਣੀ ਦੀ ਕੁੜੀ ਨਾਲ ਕਹਿੰਦਾ ਮੈਂ ਵਿਆਹ ਕਰਾਉਣਾ। ਮੈਂ ਕਿਹਾ ਸਾਨੂੰ ਕੁੜੀ, ਮੈਨੂੰ ਧੀ ਚਾਹੀਦੀ ਆ, ਮੈਨੂੰ ਦਾਜ ਨਹੀਂ ਚਾਹੀਦਾ, ਮੈਂ ਦਾਜ ਦਾ ਸੰਤਾਪ ਆ ਹੰਢਾ ਚੁੱਕੀ ਹਾਂ। ਕਹਿੰਦਾ ਮੈਂ ਉਹਦੇ ਨਾਲ ਵਿਆਹ ਕਰਾਉਣਾ। ਅਸੀਂ ਬਿਨਾਂ ਪਰਖਿਆਂ ਵੇਖਿਆ, ਉਹ ਕਾਫੀ ਪਰਿਵਾਰ ਵੱਡਾ ਸੀ ਵੀ ਮੇਰਾ ਬੇਟਾ ਇਕੱਲਾ ਵਾ, ਉਹ ਪਿੱਛੇ ਦੁੱਖ ਸੁੱਖ ਦਾ ਸਾਥ ਦੇਣ ਵਾਲੇ ਆ। ਮੈਂ ਇਹ ਗੱਲ ਸੋਚ ਕੇ ਅਸੀਂ ਸ਼ਗਨ ਕਰਤਾ। 5-6 ਸਾਲ 2 ਸਾਲ ਉਹਨੂੰ ਪਹਿਲਾਂ ਲਈ ਫਿਰਦਾ ਰਿਹਾ, 5 ਸਾਲ ਸ਼ਗਨ ਪਾ ਕੇ ਉਹਨੂੰ ਹੋਟਲਾਂ 'ਚ ਲਈ ਫਿਰਦਾ ਰਿਹਾ, ਬਾਹਰ ਘੁੰਮਾਉਂਦਾ ਫਿਰਾਉਂਦਾ ਰਿਹਾ, ਖਰਚੇ ਕਰਦਾ ਰਿਹਾ। 5 ਸਾਲਾਂ ਪਿੱਛੋਂ ਜਵਾਬ ਦੇਤਾ, ਕਹਿੰਦਾ ਕੁੜੀ ਦਾ ਕਰੈਕਟਰ ਠੀਕ ਨਹੀਂ। ਉਸ ਬੇਟੇ ਨੂੰ ਇਹ ਪੁੱਛਿਆ ਜਾਵੇ ਕਿ ਉਸ ਕੁੜੀ ਦਾ, ਇੱਕ ਧੀ ਦਾ ਕਰੈਕਟਰ ਖਰਾਬ ਕੀਤਾ ਤਾਂ ਕੀਤਾ ਕਿਹਨੇ? ਅਸੀਂ ਬਾਅਦ ਵਿੱਚ ਕੁੜੀਆਂ ਕਦੇ ਨਿੱਤ ਕੋਈ ਘਰੇ ਲਿਆਂਦੀ, ਕਦੇ ਕੋਈ ਮੇਰੇ ਘਰ ਵਾਲੇ ਨੇ ਦਾਰੂ ਪੀ ਕੇ ਮੈਨੂੰ ਕੁੱਟਣਾ ਮਾਰਨਾ, ਤੂੰ ਪੁੱਤ ਜੰਮਿਆ ਸੀ, ਤੇਰਾ ਪੁੱਤ ਅੱਜ ਕੁੜੀਆਂ ਲਈ ਫਿਰਦਾ। ਉਹਦੇ ਕਰਕੇ ਘਰ ਦੇ ਵਿੱਚ ਕਲੇਸ਼ ਰਹਿੰਦਾ ਸੀ, ਕੁਛ ਉਹ ਦਾਰੂ ਪੀਂਦੇ ਸੀ, ਘਰ 'ਚ ਟੈਨਸ਼ਨ ਨਾਲ ਵੱਧ ਪੀਂਦੇ ਸੀ, ਰੋਜ਼ ਸਾਰੇ ਥਾਂ 'ਤੇ ਜ਼ਿੰਮੇਵਾਰ ਮੈਨੂੰ ਹੀ ਬਣਾਇਆ ਜਾਂਦਾ। 4 ਸਾਲ ਤੋਂ ਇੱਕ ਕੁੜੀ ਘਰ ਆਉਂਦੀ ਸੀ, ਉਹ ਰੋਕਦੇ ਸੀ, ਪਹਿਲਾਂ ਇਹਦਾ ਜਨਮ ਦਿਨ ਸੀ, ਕੁੜੀਆਂ ਮੁੰਡੇ ਘਰ ਆਏ, ਉਹ ਕੁੜੀ ਵੀ ਨਾਲ ਆਈ, ਬਾਅਦ ਵਿੱਚ ਕੋਈ ਨਹੀਂ ਹੋਰ ਆਇਆ ਅਤੇ ਉਹ ਕੁੜੀ ਆਉਂਦੀ ਰਹੀ। ਨਿੱਤ ਨਵੀਆਂ ਕੁੜੀਆਂ ਨੂੰ ਲੈ ਕੇ ਗੱਡੀ 'ਚ ਜਾਂਦਾ, ਕੋਈ ਹਰ ਕੋਈ ਨਿੱਤ ਸੁਨੇਹੇ ਦਿੰਦਾ, ਅੱਜ ਤੁਹਾਡਾ ਮੁੰਡਾ ਬੁੱਟਰ ਤੋਂ ਗੱਡੀ 'ਚ ਕੁੜੀ ਬਿਠਾ ਕੇ ਲੈ ਗਿਆ, ਅੱਜ ਤੁਹਾਡਾ ਮੁੰਡਾ ਹਿੰਮਤਪੁਰੇ ਤੋਂ ਕੁੜੀ ਬਿਠਾ ਕੇ ਲੈ ਗਿਆ। ਜਦੋਂ ਕੋਈ ਬਾਹਰੋਂ ਸੁਨੇਹਾ ਦਿੰਦਾ, ਮੁੰਡਾ ਕੁੱਟਮਾਰ ਪਿਓ ਨੂੰ ਕਰਦਾ ਅਤੇ ਉਹ ਡਰਦਾ, ਉਹਦੇ ਮੂਹਰੇ ਨਾਲ ਬੋਲਦਾ ਅਤੇ ਉਹ ਪੀ ਕੇ ਦਾਰੂ ਰਾਤ ਨੂੰ ਜਿੱਦਣ ਮੁੰਡਾ ਘਰ ਨਾ ਹੁੰਦਾ ਮੇਰੀ ਕੁੱਟਮਾਰ ਕਰਦਾ, ਤੇਰਾ ਲਾਡ ਲਾਹ ਕੁਛ ਕਰਦਾ, ਗਾਲੀ ਗਲੋਚ ਕਰਦਾ, ਬਹੁਤ ਘਰ 'ਚ ਕਲੇਸ਼ ਰਹਿੰਦਾ। ਜਿਹੜੀ ਕੁੜੀ ਵਿਆਹੀ ਆ ਹੁਣ ਉਹਨੂੰ 1,00,000 ਰੁਪਈਆ ਉਸ ਕੁੜੀ ਦਾ ਭਰੀ ਬੈਠੇ ਆਈਲੈਟਸ ਕਰਨ, ਉਹਦਾ ਨਾਂ ਤਾਂ ਬਾਹਰ ਬਣਦਾ ਨਾ ਉਹ ਸਾਨੂੰ ਘਰ 'ਚ ਬਰਦਾਸ਼ਤ ਕਰਦੀ, ਆਉਂਦੀ ਸਾਨੂੰ ਤੰਗ ਪਰੇਸ਼ਾਨ ਕਰਨ ਲੱਗ ਗਈ। ਅਸੀਂ ਰਜਾਮੰਦੀ ਨਾਲ ਫਿਰ ਵੀ ਵਿਆਹ ਕਰਤਾ ਵੀ ਚਲੋ ਕੋਈ ਗੱਲ ਨਹੀਂ, ਇਹਦੀ ਖੁਸ਼ੀ ਲਈ, ਆਪਦੇ ਬੱਚੇ ਦੀ ਖੁਸ਼ੀ ਲਈ ਮੈਂ ਉਹਦਾ ਵਿਆਹ ਵੀ ਉਹਦੇ ਨਾਲ ਕਰਤਾ। ਆਪਦੇ ਪੇਕਿਆਂ ਦਾ ਪਾਇਆ ਹੋਇਆ ਸੋਨਾ ਵੀ, ਚੈਨ ਸੀ, ਕਾਂਟੇ ਸੀ, 3 ਛਾਪਾਂ ਸੀ, ਮੈਂ ਆਪਣਾ ਸੋਨਾ ਵੀ ਪੇਕਿਆਂ ਦਾ ਪਾਇਆ ਉਹਨੂੰ ਦੇ ਦਿੱਤਾ। ਠੀਕ ਹੈ। ਉਹ ਆਉਣ ਸਾਰ ਘਰ 'ਚ ਕਹਿਣ ਲੱਗ ਪਈ ਕਿ ਤੇਰੇ ਮਾਂ ਪਿਓ ਨੂੰ ਮੈਂ ਘਰ 'ਚ ਬਰਦਾਸ਼ਤ ਨਹੀਂ ਕਰ ਸਕਦੀ, ਜੇ ਮੁੰਡਾ ਰੋਕਦਾ ਸੀ ਗਵਾਂਢੀਆਂ ਦੇ ਘਰ ਤੁਰੀ ਫਿਰਦੀ ਹੈ ਤੇ ਸਾਨੂੰ ਬੁਲਾਉਂਦੀ ਨਹੀਂ ਸੀ, ਜੇ ਮੁੰਡਾ ਰੋਕਦਾ ਸੀ ਤੇ ਕਹਿੰਦੀ ਸੀ ਮੈਂ ਨੌਕਰੀ ਤੋਂ ਲਵਾ ਦੂੰ, ਮੈਂ ਆਪਣੀ ਲਾਈਫ ਆਪਣੇ ਢੰਗ ਨਾਲ ਜਿਉਣੀ ਆ।
जे असी रोकते सानू कहती सी मैं तेरे माँ प्यो न बर्दाश्त नहीं घर च कर दी जे तेरी माँ कुछ बोलूगी तो मैं वीडियो बना लूँगी कि मेरी सस मैं दाज लई तंग कर दी है जे असी ना बापू नू दारू पींदा वा ना उन्हूं रोटी देईए ना किसी नू देण देईए वह अंदर पिया दारू पी पी मर जू तो इहनू असी जेल च करा देंगे सानू बहुत तंग परेशान करता मुंडा जदों भी घरे आउंदा सरकारी बैल्ट ना साडी कुट मार करता ਸਾਲ ਹੋ ਗਏ ਘਰ ਤੋਂ ਕੱਢੇ ਨੂੰ ਕਿੰਨੇ ਕੱਢਿਆ ਕਿਹਦੇ ਵੱਲੋਂ ਕੱਢਿਆ ਗਿਆ ਸਾਡੇ ਬੇਟੇ ਵੱਲੋਂ ਤੇ ਨੂੰਹ ਵੱਲੋਂ ਹੀ ਕੱਢਿਆ ਗਿਆ ਸਾਡੀ ਕੁੱਟ ਮਾਰ ਕਰਦੇ ਸੀ ਸਾਨੂੰ ਗਾਲੀ ਗਲੋਚ ਕਰਦੇ ਸੀ ਜਿਹਦੇ ਤਾਈਂ ਅਸੀਂ ਕੋਈ ਉਹਦਾ ਜਾਣ ਵਾਲਾ ਰਿਲੇਟਿਵ ਹੁੰਦਾ ਸੀ ਉਹਨੂੰ ਅਸੀਂ ਗੱਲ ਕਰਦੇ ਸੀ ਉਹ ਸਾਡਾ ਮੇਰਾ ਖਾਸਮਾ ਉਹ ਮੇਰਾ ਯਾਰ ਆ ਮੁੰਡਾ ਬਹੁਤ ਬਦਤਮੀਜ਼ੀ ਦੀਆਂ ਗਾਲਾਂ ਸਾਨੂੰ ਕੱਢਦਾ ਸੀ ਜਦੋਂ ਤੁਹਾਨੂੰ ਕੁੱਟ ਜਾ ਰਿਹਾ ਵਾ ਬੈਲਟਾਂ ਦੇ ਨਾਲ ਤੁਸੀਂ ਕਿਤੇ ਕੋਈ ਕੰਪਲੇਂਟ ਵਗੈਰਾ ਦਿੱਤੀ ਹੋਵੇ ਬਹੁਤ ਜੀ ਅਸੀਂ SSP ਨੂੰ ਵੀ ਦਰਖਾਸਤਾਂ ਦੇ ਚੁੱਕੇ ਹਾਂ ਮਨੀਸ਼ਾ ਗਲਾਟੀ ਕਹਿੰਦੇ ਲੋਕਾਂ ਦੇ ਬੜੇ ਮਸਲੇ ਹੱਲ ਕਰਦੀ ਆ ਪਿਛਲੇ ਸਾਲ ਮੈਂ 21 ਮਈ ਨੂੰ ਉੱਥੇ ਸੀਗਾ ਈਦ ਦਾ ਦਿਨ ਤੇ ਮੈਂ ਘਰੋਂ ਚਲੀ ਗਈ ਉੱਥੇ ਛੁੱਟੀ ਸੀਗੀ ਤੇ ਮੈਂ 5 ਦਿਨ ਉੱਥੇ ਰੁਕੀ ਆਪਣਾ ਗੁਰੂ ਆਸਰਾ ਟਰੱਸਟ ਮੋਹਾਲੀ ਦੇ ਵਿੱਚ ਉੱਥੇ ਰੁਕ ਕੇ ਮੈਂ 26 ਨੂੰ ਫਿਰ ਉੱਥੇ ਜਾ ਕੇ ਮਨੀਸ਼ਾ ਗਲਾਟੀ ਨੂੰ ਆਪ ਮਿਲੀ ਉੱਥੇ ਵੀ ਦਰਖਾਸਤਾਂ ਦਿੱਤੀਆਂ ਉਹ ਕਹਿੰਦੇ SSP ਨੂੰ ਦਰਖਾਸਤਾਂ ਹੈਗੀਆਂ ਇਸ ਟਾਈਮ ਨਹੀਂ ਉਹ ਮੇਰੇ ਕੋਲ ਦਰਖਾਸਤਾਂ 1-2 ਹੈਗੀਆਂ ਜਿਹੜੀਆਂ SSP ਨੂੰ ਦਿੱਤੀਆਂ ਜਿਹੜੀਆਂ ਹੈਗੀਆਂ ਵਿਖਾਇਓ ਮਾੜਾ ਹਾਂਜੀ ਬਾਕੀ ਮੈਂ ਉਹ ਫਿਰ ਦੇ ਦਿੱਤੀਆਂ ਨਾ ਉੱਥੇ ਉਹਨਾਂ ਨੇ ਮੈਨੂੰ ਕਹਿੰਦੇ ਵੀ ਦਰਖਾਸਤ ਲੈ ਕੇ ਆਏ ਮੈਂ ਕਿਹਾ ਦਰਖਾਸਤ ਮੈਂ ਲਿਆਈ ਕੋਈ ਨਹੀਂ ਕੀ ਕਾਗਜ਼ ਨੇ ਤੁਹਾਡੇ ਕੋਲ ਹਾਂਜੀ ਕੈਮਰੇ ਆ ਤਾਂ ਕੈਮਰੇ ਵਾਲੇ ਕੋਲ ਹਾਂਜੀ ਆ ਤੇ ਮੇਰੇ ਘਰ ਵਾਲੇ ਨੇ ਮੁੰਡੇ ਨੂੰ ਬੇਦਖਲ ਕਰਤਾ ਦੁਖੀ ਹੋ ਕੇ ਫਿਰ ਵੀ ਸਾਡਾ ਘਰ ਬਾਰ ਸਾਨੂੰ ਦਿੱਤਾ ਜਾਵੇ ਨਾ ਸਾਡੀ ਪੁਲਿਸ ਸੁਣਵਾਈ ਕਰਦੀ ਨਾ ਸਾਡੀ ਮਨੀਸ਼ਾ ਗਲਾਟੀ ਨੇ ਕੋਈ ਸੁਣਵਾਈ ਕੀਤੀ ਇਹ ਬੀਬੀ ਉਹ ਕਾਗਜ਼ ਹੈ ਜਿਹੜਾ ਕਿਸੇ ਲੜਕੀਆਂ ਰਹਿੰਦਾ ਸੀ ਉਹਦਾ ਰਾਈ ਨਾਮ ਹਾਂਜੀ ਇਹ ਹਲਫੀਆ ਬਿਆਨ ਹੈ ਠੀਕ ਹੈ ਅੱਛਾ ਆ ਦੂਜਾ ਦਿਖਾਓ ਹਾਂਜੀ ਆ ਮੇਰੇ ਘਰ ਵਾਲੇ ਨੇ ਫਿਰ ਮੁੰਡੇ ਨੂੰ ਦੁਖੀ ਹੋ ਕੇ ਬੇਦਖਲ ਕਰਤਾ ਵੀ ਸਾਨੂੰ ਘਰ 'ਚ ਰਹਿਣ ਦੀ ਜਗ੍ਹਾ ਦਿੱਤੀ ਹੋਵੇ ਸਾਨੂੰ 2 ਸਾਲ ਹੋ ਗਏ ਲਾਗੇ ਕਰੋ ਕਰਨ ਕੋਈ ਪੁਲਿਸ ਨਹੀਂ ਕੋਈ ਪੁਲਿਸ ਨਹੀਂ ਐਕਸ਼ਨ ਲੈਂਦੀ ਸਾਡੇ ਤੇ ਦਰਸ਼ਕ ਦੇ ਸਕਦੇ ਨੇ ਕਿ ਆ ਹਲਫੀਆ ਬਿਆਨ ਰਾਹੀਂ ਇਹਨਾਂ ਦੇ ਹਸਬੈਂਡ ਜਿਹੜੇ ਹੈਗੇ ਨੇ ਬੀਬੀ ਹਰਦੀਪ ਕੌਰ ਦੇ ਨੇ ਉਹਨਾਂ ਨੇ ਆਪਣੇ ਲੜਕੇ ਸਤਿੰਦਰਪਾਲ ਨੂੰ ਬੇਦਖਲ ਕੀਤਾ ਹੋਇਆ ਕਾਨੂੰਨਾਂ ਨੇ ਆਪਣੀ ਪੂਰੀ ਜਗ੍ਹਾ ਤੋਂ ਚੱਲ ਅਚਲ ਸੰਪਤੀ ਤੋਂ ਇਹ ਸਾਡਾ ਦੂਸਰਾ ਪੇਜ ਉਲਟ ਇਹਨਾਂ ਨੂੰ ਹੀ ਘਰੋਂ ਕੱਢਿਆ ਗਿਆ ਦੂਸਰਾ ਪੇਜ ਦਿਖਾਓ ਆ ਅਖਬਾਰ ਦੀ ਕਟਿੰਗ ਦੀ ਕਾਪੀ ਹੈਗੀ ਆ ਜਿਸ ਦੇ ਵਿੱਚ ਪਬਲਿਸ਼ ਕੀਤਾ ਗਿਆ ਅਖਬਾਰ ਦੇ ਵਿੱਚ ਕਿ ਇਹ ਆਪਣੇ ਲੜਕੇ ਨੂੰ ਆਪਣੀ ਸੰਪਤੀ ਚੋਂ ਬੇਦਖਲ ਕਰਦੇ ਨੇ ਹੋਰ ਬੀਬੀ ਜੀ ਕੀ ਆ ਜਿਹੜੀ ਕੁੜੀ ਨੂੰ ਇਹ ਲਈ ਸਾਲ ਫਿਰਦਾ ਸੀ 5 ਸਾਲ ਉਹਦਾ ਬਲਾਤਕਾਰ ਕਰਦਾ ਰਿਹਾ ਹੈ ਬਾਅਦ ਵਿੱਚ ਕਹਿੰਦਾ ਉਹਦਾ ਕਰੈਕਟਰ ਠੀਕ ਨਹੀਂ ਜੇ ਉਹਦਾ ਸਾਨੂੰ ਦਿਖਾ ਦਿੱਤੀ ਹੋਈ ਹੈ ਹਾਂਜੀ ਨਹੀਂ ਇਹ ਲਿਖ ਲਿਖਾ ਕਰਕੇ ਕਾਗਜ਼ ਬਣਾਇਆ ਠੀਕ ਹੈ ਹਾਂਜੀ ਜੇ ਉਹਦਾ ਕਰੈਕਟਰ ਖਰਾਬ ਕੀਤਾ ਤਾਂ ਕੀਤਾ ਕਿਹਨੇ ਇਸੇ ਨੇ ਉਹਦੀ ਜ਼ਿੰਦਗੀ ਖਰਾਬ ਕੀਤੀ ਉਹਨੂੰ ਇਹ ਪੁੱਛਿਆ ਜਾਵੇ ਉਹ ਪੁਲਿਸ ਦੀ ਧੌਂਸ ਦੇ ਵਿੱਚ ਹੀ ਵਰਦੀ ਦੇ ਸਭ ਕੁਝ ਕਰ ਰਿਹਾ ਬਾਹਰ ਵੀ ਕੁੜੀਆਂ ਲਈ ਫਿਰਦਾ ਸੀ ਜੋ ਅੱਜ ਤੁਹਾਡੀ ਮਾਰਕੁੱਟ ਕਰ ਰਿਹਾ ਉਹ ਕਿਹੜੇ ਕੀ ਰੀਜ਼ਨ ਆ ਉਹਦਾ ਜੋ ਤੁਹਾਡੀ ਮਾਰਕੁੱਟ ਬਿਲਟਾਂ ਦੇ ਨਾਲ ਕਰ ਰਿਹਾ ਵਾ ਉਹਦਾ ਅਸਲੀ ਕੀ ਰੀਜ਼ਨ ਆ ਉਹਦਾ ਰੀਜ਼ਨ ਇਹੀ ਆ ਵੀ ਸਾਨੂੰ ਘਰ 'ਚੋਂ ਸਾਰਾ ਕੁਝ ਮੇਰੇ ਨਾਂ ਕਰਾਓ ਹੁਣ ਸਾਨੂੰ ਘਰ ਵੀ ਕਹਿੰਦਾ ਜੇ ਵੜਨਾ ਅੱਧ 'ਚ ਕੰਧ ਕੱਢ ਲਓ ਅਤੇ ਅੱਧ ਦੇ ਵਿੱਚ ਤੁਸੀਂ ਜ਼ਮੀਨ ਮੇਰੇ ਨਾਂ ਕਰਵਾਓ ਅਤੇ ਫਿਰ ਮੈਂ ਤੁਹਾਨੂੰ ਘਰ ਵੜਨ ਦੇ ਤੁਸੀਂ ਇੱਕ ਵਾਲਾ ਸਵਾਲ ਜਵਾਬ ਦਿਓ ਕਿ ਤੁਸੀਂ ਤੁਹਾਡੇ ਹਸਬੈਂਡ ਆਪਣੇ ਲੜਕੇ ਨੂੰ ਬੇਦਖਲ ਕਰ ਚੁੱਕੇ ਨੇ ਹਾਂਜੀ ਹੁਣ ਤੁਸੀਂ ਦੱਸੋ ਕਿ ਜ਼ਮੀਨ ਘਰ ਦੀ ਆ ਉਹ ਕਿਹਦੇ ਨਾਮ 'ਤੇ ਆ ਮੇਰੇ ਘਰ ਵਾਲੇ ਦੇ ਨਾਂ 'ਤੇ ਹੀ ਘਰਵਾਲੇ ਦੇ ਨਾਂ ਹਾਂਜੀ ਤੇ ਹੋਰ ਕੋਈ ਵਸੀਅਤ ਵਗੈਰਾ ਜਾਂ ਕੁਝ ਵੀ ਵਕਤਾਰਨਾਮਾ ਜਾਂ ਕੁਝ ਵੀ ਹਾਂਜੀ ਉਹ ਵਸੀਅਤ ਉਹਨੇ ਕਰਵਾਈ ਹੋਈ ਉਹ ਸ਼ੂਗਰ ਦੇ ਮਰੀਜ਼ ਰਹਿੰਦੇ ਆ ਤੇ ਡਿੱਗ ਪੈਂਦੇ ਆ ਫਿਰ ਉਹਨਾਂ ਨੇ ਉਹ ਵਸੀਅਤ ਕਰਵਾਈ ਹੋਈ ਆ ਕਿ ਵੀ ਜਿੰਨਾ ਚਿਰ ਮੈਂ ਜਿਉਣਾ ਮੇਰੀ ਮੇਰੇ ਮਰੇ ਦੇ ਮਗਰੋਂ ਮੇਰੀ ਪਤਨੀ ਜ਼ਿੰਮੇਵਾਰ ਆ ਠੀਕ ਹੈ ਮੈਂ ਨਹੀਂ ਸੁਣਿਆ ਇਹ ਮੁੰਡੇ ਦੇ ਵੀ ਨਾਂ ਕਰਾਈ ਸੀਗੀ ਪਹਿਲਾਂ ਇੱਕ ਵਾਰ ਉਹਦੇ ਨਾਂ ਵੀ ਵਸੀਅਤ ਕਰਵਾ ਦਿੱਤੀ ਸੀ ਉਹ ਕਹਿੰਦਾ ਮੈਂ ਤੁਹਾਨੂੰ ਰੋਟੀ ਦਊਂਗਾ ਮੇਰੀ ਗਲਤੀ ਹੋ ਗਈ ਉਹਨੇ ਗਲਤੀ ਮੰਨੀ ਸੀ ਉਹ ਵਸੀਅਤ ਰੱਦ ਹੋ ਚੁੱਕੀ ਹੈ ਉਹ ਵੀ ਰੱਦ ਹੋ ਚੁੱਕੀ ਉਹ ਜਿਹਦਾ ਫਿਰ ਕੁੱਟ ਮਾਰ ਹੁਣ ਤੁਸੀਂ ਕੀ ਪ੍ਰਸ਼ਾਸਨ ਕੋਲੋਂ ਕੀ ਡਿਮਾਂਡ ਕਰਦੇ ਪ੍ਰਸ਼ਾਸਨ ਕੋਲੋਂ ਇਹੀ ਮੰਗ ਕਰਦੇ ਆ ਵੀ ਸਾਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ ਬੇਟੇ ਨੇ ਤਾਂ ਜਿੰਦੋਂ ਤੋਂ ਹੀ ਨੌਕਰੀ ਤੇ ਲੱਗਾ ਉਹਨੇ ਆਪਦੀ ਗੱਡੀ ਲਈ ਮੋਟਰਸਾਈਕਲ ਲਿਆ ਮੋਟਰਸਾਈਕਲ 'ਚ ਵੀ ਕਿਸ਼ਤਾਂ ਅਸੀਂ ਘਰ ਦੀ ਜ਼ਮੀਨ 'ਚੋਂ ਭਰਦੇ ਰਹੇ ਹਾਂ ਹੁਣ ਸਾਡਾ ਘਰ ਵਾਪਸ ਸਾਨੂੰ ਵਾਪਸ ਕਰਾਇਆ ਜਾਵੇ ਜਿਹੜਾ ਅਸੀਂ 15 ਲੱਖ ਰੁਪਈਆ ਉਸ ਕੁੜੀ ਦਾ ਭਰੀ ਬੈਠੇ ਹਾਂ ਉਹ ਅਸੀਂ ਕਰਜ਼ਾ ਚੁੱਕ ਕੇ ਕੀਤਾ ਵਿਆ ਠੀਕ ਹੈ ਅਸੀਂ ਤਾਂ ਉਹਦੀਆਂ ਕਿਸ਼ਤਾਂ ਭਰਦੇ 3 ਕਿੱਲਿਆਂ ਦਾ ਸਾਨੂੰ 1.5-2 ਲੱਖ ਠੇਕਾ ਮਸਾਉਂਦਾ ਅਸੀਂ ਦੋਵਾਂ ਜੀਆਂ ਨੇ ਵਿੱਚੋਂ ਰੋਟੀ ਵੀ ਖਾਣੀ ਲੀੜਾ ਕੱਪੜਾ ਵੀ ਉਹ ਬਿਮਾਰ ਰਹਿੰਦਾ ਉਹਦੀ ਦਵਾਈ ਦਾਰੂ ਵੀ ਚੱਲਦੀ ਆ ਉਹ ਨਸ਼ਾ ਪੱਤਾ ਵੀ ਕਰਦਾ ਠੀਕ ਹੈ ਨਾ ਸਾਨੂੰ ਘਰ 'ਚੋਂ ਅਸੀਂ ਕਿਰਾਏ ਦੇ ਘਰ ਦੇ ਵਿੱਚ ਰਹਿ ਰਹੇ ਹਾਂ ਜਦਕਿ ਘਰ ਬਣਾਉਣ ਵਾਲੇ ਅਸੀਂ ਭੁੱਖੀ ਧਿਆਈ ਰਹਿ ਕੇ ਮੈਂ ਲੋਕਾਂ ਦੇ ਲੀੜੇ ਸਿਉਂ ਸਿਉਂ ਕੇ ਉਸ ਬੱਚੇ ਦੀ ਲਾਈਫ ਬਣਾਉਣ ਦੀ ਖਾਤਰ ਆਪਣੀ ਲਾਈਫ ਮੈਂ ਨਰਕ ਭਰੀ ਜਿਉਂਦੀ ਰਹੀ ਅਤੇ ਅੱਜ ਉਸੇ ਪੁੱਤ ਨੇ ਸਾਨੂੰ ਘਰੋਂ ਕੱਢਿਆ ਹੋਇਆ
मैं तो लोगों भी कुड़िया कहनी आम लोग नशे पत्ते करते कोई हसबैंड की डैथ हो जाती है तो कुड़िया आम कह मैं अपने बच्चे पाल लूँगी मैं अपने बच्चों के सिर पर सौख ही वसूँगी तो खुशी कोई धियाँ ये गल सोच के बैठिया रहन तो अपनी जिंदगी अपने ढंग नाल जीउन तुहाडे इस जो तुसीं सानूं दे रहे हो अपने बयान दे रहे हो यदि सच्चाई नूं देखदे हुए जेकर पुलिस प्रशासन या सरकार तुहाडे लड़के ते कार्रवाई करदे हुए उसकी नौकरी ते कोई खतरा हो जाए तुहानूं शिकवा तरी होएगा बाद च मेरी वखतरी बदौलत मैं तो गुरु घर जा के मत्थे रगड़ रगड़ के उस बेटे नूं नौकरी ते लवाया सी ते जदों बेटा साडी कदर नहीं करदा सानूं कुटमार करदा इन्ने सानूं गंदे इल्जाम लाउंदा कि मैं उत्थों तक मेरी माँ बाहर नहीं निकल सकूगी मैं इहनूं मरन लई मजबूर कर दूंगा नूं कहिंदी आ कि मैं वीडियो बना लूँगी तो मैं नेट ते पा दूंगी मेरी सस मैनूं दाज लई तंग करदी इहनूं मैं जेल विखा दूँ इहो जिहे पुत्त नालों मैं कहिंदी आ मेरे धी रम पैंदी उह मेरा दुख सुख तां वेखदी मैं किथे जिंदगी अपनी जीउण लैंदी ठीक है ए उस वेले कि इस वेले किथे नौकरी करदा आ उह बागे पुराने डीएफ बागे पुराने कहिड़े दफ्तर च डीएसपी दे नाल गनमैन डीएसपी नाल गनमैन गनमैन हां जी नाम का फिर दस दियो सदा सतिंदरपाल सिंह धालीवाल पिंड बिलासपुर ठीक है ते होर मैडम तुसीं कुछ पुछणा जिवें कि तुसीं देखिया बीबी हरदीप कौर ने जो अपना दुख दस्या कि जो कानून कहिंदा साडा देश दा संविधान कहिंदा कि माता पिता के नाते जायदाद होवे और उसनों अगर धी पुत दा नौं पुत सेवा नहीं करते तो कानून यह कहता कि वह उन्होंने घरों बहर कढ सकते हैं लेकिन इत्थे उल्ट हो गया जो तुसीं सुनिया बीबी तो कि ये दलदल सुकना खा रहे हैं किराए ते रह रहे हैं इसके बावजूद कि हल्फिया बयान राही तो अखबार राही वह इन्हों अपने धी पुत बदखल कर चुके हैं तो पुलिस के होने के कारण शायद यही कारण होएगा कि पुलिस प्रशासन उस उपर कार्रवाई नहीं करता इंसाफ बनता है कि अगर धी पुत अपने माँ की सेवा नहीं करता तो ईवन उसे नौकरी में भी खतरा हो सकता लेकिन असी ये सवाल पहला पूछ लिया बीबी को कि जे वह नहीं समझते तो प्रशासन तो मांग करते हैं कि उन्होंने उपर बनती कार्रवाई की जाए तो ताकि उन्होंने पता लगे माँ बाप का की रतवा होंगे किवें माँ बाप उस पाल पोस के देखो उसने बयान देंदे हुए बीबी की अखा च रंजू आ गए और असी भी मतलब बहुते सवाल नहीं कर सके जो असी मन च सोचे हुए थे क्योंकि उन्होंने अपने आप ही अपनी बेथा उन्हें अखा ने दस दिती है उन्होंने हंजुआ ने दस दिती है तो ये जो असी तुहानू खबर दिखा रहे हैं इसनों बहुत बहुत शेयर करो ताकि बहुत बहुतियां तक पहुँचे प्रशासन तक पहुँचे और उस बनते जी है दरखास्त के उपर कार्रवाई हो जो अज तक नहीं हो सकी सतिंदरपाल सिंह के खिलाफ धन्यवाद ਇਦਾਂ ਤੁਹਾਡੀ ਮਦਰ ਨਾਲ ਗੱਲ ਕੀਤੀ ਸੀਗੀ ਹਰਦੀਪ ਕੌਰ ਨਾਲ ਓਕੇ ਜੀ ਤੇ ਮੈਂ ਕਿਹਾ ਕਿ ਤੁਹਾਡੇ ਤੇ ਵੀ ਇਲਜ਼ਾਮ ਲਾਉਂਦੇ ਨੇ ਹਾਂਜੀ ਕਿ ਜਿਹੜੀ ਚੀਜ਼ਾਂ ਮਤਲਬ ਜਾਣੀ ਚਾਹੀਦੀਆਂ ਜੇ ਅਸੀਂ ਖਬਰ ਲਾਵਾਂਗੇ ਜੋ ਤੁਸੀਂ ਤੁਹਾਡੇ ਲੜਕੇ ਦੋਸ਼ ਲਾਏ ਤੁਹਾਡੇ ਤੇ ਹਾਂਜੀ ਕਿ ਤੁਹਾਡੀ ਬਦਨਾਮੀ ਹੁੰਦੀ ਆ ਜਾਂ ਕਿੱਦਾਂ ਵੀ ਹੁੰਦੀ ਆ ਹਾਂਜੀ ਤੇ ਉਹ ਕਹਿੰਦੇ ਜੀ ਖਬਰ ਲਾਓ ਤੁਸੀਂ ਜਿੱਦਾਂ ਲਾਓ ਹੁਣ ਤੁਸੀਂ ਜੋ ਦੋਸ਼ ਲਾਏ ਉਹਨਾਂ ਦੇ ਬੜੇ ਗੰਭੀਰ ਆ ਉਹ ਸਾਬਤ ਕਰੋ ਤਾਂ ਹੈਗਾ ਜੇ ਨਹੀਂ ਸਾਬਤ ਕਰਦੇ ਤੇ ਫਿਰ ਬਹੁਤ ਮਾੜੀ ਗੱਲ ਆ ਬ੍ਰਦਰ ਮੈਂ ਤੁਹਾਨੂੰ ਪਹਿਲਾਂ ਵੀ ਇਹ ਗੱਲ ਕਹਿ ਕੇ ਹਟਿਆ ਮੈਂ ਤੁਹਾਨੂੰ ਹੁਣ ਵੀ ਇਹ ਗੱਲ ਕਹਿੰਦਾ ਇੱਕ ਮਿੰਟ ਹੋਲਡ ਦੇਖੋ ਗੱਲ ਸੁਣੋ ਵੀਰੇ ਆ ਇਹ ਤਾਂ ਹਰੇਕ ਨੇ ਆਪਦਾ ਪੱਖ ਰੱਖਣਾ ਠੀਕ ਹੈ ਨਾ ਜਦੋਂ ਆਪਾਂ ਕੋਈ ਵੀ ਗੱਲ ਸੁਣਨੀ ਆ ਇੱਕ ਪੱਖ ਨਹੀਂ ਸੁਣੋਗੇ ਠੀਕ ਆ ਮੇਰੀ ਸੁਣਲੀ ਮੈਂ ਸੱਚਾ ਬਣ ਜਾਣਾ ਜਦੋਂ ਉਹਨਾਂ ਦੀ ਸੁਣਲੀ ਉਹਨਾਂ ਨੇ ਸੱਚੇ ਬਣ ਜਾਣਾ ਠੀਕ ਆ ਤੁਹਾਨੂੰ ਜਿਹਦੀ ਤੁਸੀਂ ਗੱਲ ਸੁਣੀ ਹੋਊਗੀ ਤੁਹਾਨੂੰ ਉਹੀ ਸੱਚਾ ਲੱਗੀ ਜਾਣਾ ਬੰਦਾ ਪਰ ਸਾਨੂੰ ਤੇ ਦੋਨੋਂ ਪੱਖਾਂ ਹੀ ਸੁਣਨੀ ਪੈਂਦੀ ਹੈ ਨਾ ਨਹੀਂ ਨਹੀਂ ਸੁਣਨੀ ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਵੀ ਨਾ ਸੁਣੋ ਸੁਣੋ ਠੀਕ ਹੈ ਤੁਹਾਨੂੰ ਜਿਹੜਾ ਮੰਨ ਲਓ ਹੁਣ ਤੁਸੀਂ ਮੇਰੀ ਗੱਲ ਸੁਣੀ ਤੁਹਾਨੂੰ ਮੈਂ ਸੱਚਾ ਲੱਗਿਆ ਹੋਊਗਾ ਜਦੋਂ ਉਹਨਾਂ ਦੀ ਗੱਲ ਸੁਣੀ ਉਹ ਸੱਚੇ ਲੱਗੇ ਹੋਣਗੇ ਤੁਸੀਂ ਇਹ ਗੱਲ ਮੰਨੀ ਆ ਕਿ ਤੁਸੀਂ ਉਹਨਾਂ ਨੂੰ ਬੈਠਾ ਨਾ ਕੁੱਟਿਆ ਅਸੀਂ ਇਹ ਨਹੀਂ ਕਹਿੰਦੇ ਤੁਸੀਂ ਇਹ ਨਹੀਂ ਮੰਨੀ ਗੱਲ ਕਿ ਤੁਸੀਂ ਸੱਚ ਬੋਲ ਰਹੇ ਹੋ ਜੇ ਪੁੱਛੋ ਕਿ ਪਹਿਲਾਂ ਤੁਸੀਂ ਗੋਬਿੰਦ ਸਿੰਘ ਚ ਦਰਖਾਸਤ ਦਿੱਤੀ ਸੀ ਮਾਤਾ ਨੂੰ ਫਿਰ ਉਸ ਤੋਂ ਬਾਅਦ ਤੁਸੀਂ ਡੀਐਸਪੀ ਦੇ ਪੇਸ਼ ਹੋਏ ਤੁਹਾਡੀ ਉੱਥੇ ਕਦੋਂ ਕੋਈ ਸੁਣਵਾਈ ਹੋਏਗੀ ਜੇ ਤੁਸੀਂ ਸੱਚੇ ਸੀਗੇ ਉੱਥੇ ਮੰਨੀ ਠੀਕ ਆ ਮੈਂ ਕਿਹਾ ਮੈਂ ਕਿਹਾ ਮੈਂ 2000 ਰੁਪਇਆ ਮਹੀਨੇ ਦਾ ਦਿਆ ਕਰੂੰ ਕਹਿੰਦੇ ਠੀਕ ਆ ਮੈਂ ਕਿਹਾ ਬਾਹਰ ਆ ਕੇ ਬਿਆਨ ਲਿਖਾਓ ਮੈਂ ਕਿਹਾ ਉੱਥੇ ਮੈਂ ਅੰਮ੍ਰਿਤਸਰ ਚੱਲ ਦਰਬਾਰ ਸਾਹਿਬ ਠੀਕ ਆ ਉੱਥੇ ਜਾ ਕੇ ਇੱਕ ਸੁਖੋਂ ਖਾ ਲਈ ਵੀ ਮੈਂ ਕਿਸੇ ਦਾ ਮਾੜਾ ਝਾਪ ਨਹੀਂ ਖਾਤਰ ਟੂਣਾ ਟੱਪਣ ਨਹੀਂ ਕੀਤਾ ਜੇ ਮੈਂ ਕੀਤਾ ਉਹ ਤਾਂ ਮੈਨੂੰ ਖੋੜ ਹੋ ਜੇ ਜੇ ਨਹੀਂ ਕੀਤਾ ਸਾਡਾ ਪਰਿਵਾਰ ਜੁੜ ਜੇ ਤੇ ਮੇਰਾ ਕਰੈਕਟਰ ਸਹੀ ਆ ਮੈਂ ਕਿਹਾ ਤੂੰ ਇਹ ਦੋ ਚੀਜ਼ਾਂ ਸੌ ਸਰ ਇੱਕ ਬਾਬੇ ਦਾਮੂ ਸ਼ਾਹ ਦੀ ਜਗ੍ਹਾ ਲੁਹਾ ਰਿਹਾ ਇੱਥੇ ਮੋਕੇ ਦੇ ਨਾਲ ਪਿੰਡ ਠੀਕ ਆ ਪਹਿਲਾਂ ਅੰਦਰ ਮੰਨੀ ਕਿ ਨਹੀਂ ਹਾਂ ਮੈਂ ਕਹੂੰਗੀ ਬਾਹਰ ਰੇਟਰ ਕੋਲੇ ਆ ਕੇ ਕਹਿੰਦੀ ਵੀਜ਼ਾ ਤੇਰਾ ਕੀ ਪਤਾ ਮੈਨੂੰ ਰਾਜ ਜ਼ਿਆਦਾ ਕੁਛ ਕਰਦੇ ਮੈਂ ਨਾਮ ਸੀ ਬਸ ਪੰਜ ਤਰੀ ਨਾ ਮੈਂ ਤੇ ਮੈਂ ਜਾਣਾ ਹੀ ਨਹੀਂਗਾ ਚਲੋ ਠੀਕ ਆ ਇਹ ਮਤਲਬ ਇਹਨਾਂ ਗੱਲਾਂ ਚੋਂ ਇਹ ਗੱਲ ਨਿਕਲਦੀ ਹੈ ਕਿ ਤੁਸੀਂ ਮਤਲਬ
जवाक कहूगी मेरे घर वाली को पुठिया सीधिया बोलती रही है, यह तो आई है जो तू छे जे कुड़िया ना गल वो कुड़िया ना गल ठीक है कौन मां होगी जवाक का घर तोड़न सीधी गल सा बुढ़ी फिर लालच भी मुंडा नौकरी करता नौकरी वाली कुड़ी ने ब्याह करावे पैसा आवे घरे दोनों जी ड्यूटी जाएंगे प्यो मेरा बाहर बैठा रहते ठीक है मेरा किसी करैक्टर नहीं पता लगना मैं जो मर्जी करा ठीक है उन्होंने बुढ़ी साड़ी ये पुछो भी तेरे तो चार फोन फड़े गए कदों फड़े गए तुम दो मिनट फोन होल्ड रखो मैं प्यो नूं कॉन्फ्रेंस लै लैना थोड़ा थोड़ा भाव क्लियर कर ही देना दो मिनट ही रुको होल्ड रखो ले लो ले लो तुसी जिस व्यक्ति नाल गल कर रहे हो उसने तुहाड़ी कॉल नूं होल्ड ते रख्या होया है कृपा करके लाइन ते बने रहो आप जिस व्यक्ति से बात कर रहे हैं उन्होंने आपके हेलो हाँ जी बढ़िया सत श्री अकाल डैडी सत श्री अकाल हाँ डैडी मैंने एक फोन आया सीगा पत्रकारां दा किस चैनल दे पता नहीं याद के किहड़े चैनल दे हाँ ठीक है चलो तुम जो दसना आपका पक्ष दसना मैं आपका दसना ठीक है ना मैं ये दस दो ठीक है तुम माता तो फोन किन्ने घरों फोन फड़े गए कदों फड़े थे घरों कदों गई है थोड़े कुट पैंती करके गई है आपके पिंड करके गई मैनू कुटन मारना आउंदा सीगा ना मेरी मां नूं ना मैं कुछ आखे बुढ़ी नूं बलजिंदर दे फोन जिद्दे तुसीं कहिंदे रात नूं मैं 2 बजे फोन ते गल करदी फड़ी आ हां हां फड़ी है ना हां ठीक है इह पत्रकारां कोले कहिंदी मैं तां सच्ची आ जे आ वो आ पत्रकार साहब विच दस दो मैनू नी गा पता कि आके पै गया आ जा फिर तुम सारे कठे होके मैनू घर चो हिस्सा देने जमीन चो हिस्सा देने फिर आने जे बुढ़ी ने घरे आना जे प्यो ने आना भी हां भाई जे कोई गल मैं मुंडे रहा कल तो मैं गाह तो मैं बुढ़ी वाल नहीं जाता जे मैं वाल जाऊंगा ठीक है मैनू कोई जिम्मेवार नहीं होगा ठीक है मेरी गल मेरी गल ध्यान ना सुनो चाहे गुस्सा ना लवा दो
ਠੀਕ ਹੈ ਕਹਿੰਦਾ ਮੈਂ ਅੱਜ ਵੀ ਕਹਿੰਦਾ ਹਾਂ ਇਹਦੇ ਨਾਲ ਗੁਰਦੁਆਰੇ ਦੇ ਨਾਲ ਨਹੀਂ ਨਹੀਂ ਮੇਰੀ ਗੱਲ ਸੁਣ ਤੇ ਦੂਜਾ ਜਿਹੜੀ ਬੀਬੀ ਨੇ ਤੇ ਨਾ ਬੀਤ ਕਰਾਈ ਹੈ ਤੇ ਉਹਦਾ ਤਾਂ ਠੇਕਾ ਫੜਨ ਲੱਗ ਗਿਆ ਇੱਕ ਮਿੰਟ ਜਿਹੜੀ ਮੇਰੇ ਨਾਲ ਉਹਦਾ ਤਾਂ ਮੈਂ ਫੜੂੰਗਾ ਹੀ ਜਿਹੜੀ ਮੇਰੇ ਨਾਲ ਹੈ ਉਹਦਾ ਤਾਂ ਮੈਂ ਫੜੂੰਗਾ चलो जे तुहाडी नहीं निपदी ते गल वखरी है ना ਸਾਹਮਣੇ ਕਹੀ ਆ ਨਾ।